बाबा जी इटली। बाबा जी इटली। अस्सलाम वालेकुम। तो कैसे हो फ्रेंड्स, उम्मीद करता हूँ कि सब खैरियत से होंगे। अल्लाह पाक सबको अपने हिफ्ज़ो मान रखे। तो आज की वीडियो करते हैं शुरू। तो वीडियो जो काफी अरसे बाद बन रही है, जिसका रीजन ये है कि आजकल हमारे पास टाइम बहुत कम होता है। ये हमारे साथ आज मौजूद है मोहसिन भाई। तो आज हम इनसे पूछेंगे कि मकदोनिया से सर्बिया तक इनका सफर कैसा रखा, जो डायरेक्टली का इनका सफर था। तो मोहसिन भाई अपना तारुफ करें। अस्सलाम वालेकुम साहब भाइयों का, मेरी तरफ से साहब भाइयों को सलाम पहली बात। दूसरा, इंशाल्लाह आज हम आपको बताएंगे मकदोनिया से सर्बिया का हमारा सफर कैसा रहा, उसमें क्या क्या मुश्किलात पेश आई, और मैं पंजाबी में बात करूंगा। चलो आप पंजाबी में बात करो, कोई रीजन नहीं है, जो आप आसान समझते हो। नहीं, पंजाबी में मजा भी आता है, लोग पसंद करते हैं। उर्दू में कुछ मम्मी डैडी लोग होते हैं, वो पसंद करते हैं। चलो ओके, पंजाबी में हो जाइए शुरू। हाँ जी, हम मकदोनिया से सर्बिया के लिए जब आए, यूनान का हमने बॉर्डर पार किया, जिसे ग्रीस बोलते हैं। वहां से हम मकदोनिया के ना पॉइंट होता है, मेन रोड जो होते हैं ना, उधर पॉइंट होता है पहाड़ी के ऊपर। और हम लोगों ने जो है ना वहाँ आ गए, रात का टाइम था। पंजाबी वैसे शुरू करने, उर्दू चस नहीं आ रही। पंजाबी शुरू करो, उर्दू शुरू करो बस। अभी ना जैसे हम मकदोनिया वाड़ गए, मकदोनिया नहर आती, नहर क्रॉस कर दी है। नहर क्रॉस करके ना अगे पॉइंट उत्ते लगना होंगे। ब्रावो। पॉइंट दे उत्ते लगन लगे ते जनाब डंकर जेड़ा उन्हें ना रोड पार कराया, उन्हें रोड उत्थू ऊंचाई हुई सी बड़ा। ठीक हो गया। मेन रोड सी ते ऊंचाई हुई सी, जेड़ा यूनानू मकदोनिया रोड बढ़ता है ना, इमीग्रेशन आ रोड, वो ऊंचाई च बड़ा सी। उत्थे गड्डियां सड़कां त्रै चार कट्ठियां होंगे। हां ठीक हो गया। उन्हें उत्थू ऊंचाई च पार कराना सी, ऊंचाई दे उत्ते लग्या सी नाका। नाका मामे खलोते गए, मामे जिन्हां नूं पुलिस आंदे ने पंजाबी च, यूरोप में मामे को पुलिस बोलते हैं इधर। वो खलोते सन जनाब, वो सलमान भाई उन्होंने टार्चा हाथ ही फदियाँ, तो पता उन्होंने ता ही लगे जैसे कोई गड्डी आँदी सी ना मोड़ के बिच चढ़ाई के उत्ते, कोई लाइट पैंदी सी उस टाइम पता लगा। लाइट फ्रंट पर पैंदी फिर नजर आँदी होनी। बिल्कुल, असी सलमान भाई उत्थे ना टुर गए, जिस टाइम बिल्कुल रोड के नेड़े लग रहे थे जनाब, आले दुआले रड़ा मैदान सी, रड़े मैदान में सी अगे जनाब, जिस टाइम लाइट पई तो मामे तो उत्थे ही असी लम्मे पै गए। मामे ने पता लग गया उन्होंने, कम अज कम पंजी त्रीह बंदे, हाँ एक बंदा है तो वो है तो बंदा छुप जाता है, पंजी त्रीह बंदे सन जनाब। मामे ने पता लग गया, मामे टॉर्चा नाल सिट डाउन। वह मामे जनाब उसे लाइटा साढ़े तो मारनिया शुरू कर दी, मामे थले लाया तो नड़े के मैदान दे, असी नस रहे मामे के अगे जनाब, कोई पता नहीं कितने जा रहे हैं। बड़ा शुगल उत्थे हूँ डंकर तो सू कोई पता नहीं, डंकर कितने वे तो असं कि उत्थे तुम्हें पता है डंकर के कुछ जड़े बच्च एक दो झोखे जाणू होंगे ना, भी डंकर बने होंगे सारे सी कट्ठे का निकल गए उधर उधर हो गए उस टाइम कट्ठे आते सिर्फ नसिया ना। एक लैन जिस ट्रेन क्रॉस, लैन की पटरी क्रॉस कर दी ना, बिच पाए होंगे ने पाए बिल्कुल पाए होंगे, लैन की पटरी आती उत्थे जड़ा ना ट्रेन की, वो असं क्रॉस की उत्थे वखरे हो गया। लगता दस इधर पांच इधर छे इधर साढ़े जड़े दूजे सारे मुंडे ने संगी वो लैदा हो गए ने, मैं ते एक मेरा बेले ही मंडी का गलू अदनान गलू दना है, असं दोवे कट्ठे हैं। टोटल कितने बंदे हो? 22 बंदे सन। 22, ब्रावो। बाकी सारे साडे संगी बेली डंकर दे पिछे सन सारे, असि पांच मुड़े हां टोटल जेड़े यूनानू कट्ठे निकले हां यार बेली। मकदोनिया दे प्लेस पे ही हैं, मकदोनिया दी प्लेस पे। असि जनाब उत्थे वखरे हो गए, मैं ते साडे नाल तकरीबन 7-8 बंदे सन, असि इक टोले च हो गए। उत्थे डंकर दा हेल्पर नवां नवां जाज सेरिया सी, उहने आखी तुसीं दिहाड़ी दिहाड़ो टेंशन नहीं। असि सलमान भाई इंज हो गए, असि नहर दे नाल जा के ना फिर बह गए, नहर वी नेड़े लगदी सी, नहर दे नाल जा के बह गए। नहर के नाल बैठे तो हम वेखने पुलिस टार्चा मार रही है, गड्डिया आ गई और लभन लग पे ने बंदे, बंदे लभदे ने पे, असीं उत्थे बैठे हाँ। उत्थे जनाब बड़ा शुगल का माहौल बने है, कोई सलाह दे रहा इंज कर लईए, कोई आंदा इंज कर लईए। असीं हुण मैं ते गल्लू बड़ा परेशान, साडे दूजे संगियां को मोबाइल ही कोई नैट, मेरे ते गल्लू को नैट सी, मोबाइल ही दोवे साडे कोल ही सन। असीं हुण आके डंकर सानू इन्ना दूरों लंघे बंदे दिसे, असा आवाज मारी, लेकिन पता जिस पुलिस पे ही होना उसे कोई भी चू नहीं करता। बिल्कुल कोई ना गोलिया छोलिया, और साढ़े नाल दो त्रै मुंडे सन पिछा टुट गए दो त्रै इंज, हूँ पुलिस जनाब नहर लानी शुरू हो गई है, असि हूँ पुलिस तो बच रहे हैं। रब की करनी होंगी ना जिन्होंने अल्लाह पाक रखे। बिल्कुल। हूँ मैं तो मेरा गलू संगी नाल एक साढ़े ना सियालकोट का एक मुंडा सी छोट होली उम्र का, बड़ा डरन लग पे, उन्हें आख्या फदाई दे छड़ी डंकर टुर गया ते इंज ये है वो है, असा क्या फदाई शायद नहीं देनी जिन्ना अभी क्योंकि आए हैं, पकड़ाई नहीं देनी, बिल्कुल बिल्कुल नहीं पकड़ाई देनी, चक्कर ही कोनी पहुंचना है, सानू आप ही फदना, इना फदना तो सानी पकड़ाई देनी। सही हो गया। असी सलमान साहब उत्थे झाड़ियां आ गई नीचे निकिया, उन्हां दे विच मैं ते गल्लू, मैं नू आखिया गल्लू इत्थे लम्मा पै रहे, छिलना ने झाड़ियां झाड़ियां च, असी दो बंदे
सलमान भाई उन्होंने टार्चा मार लाइटा साडे पैरां उत्ते बज रही ने, गलू मेरे बिल्ली के मत्थे उत्ते बजी है, तुसी नजर नहीं आ रहे, असी नजर नहीं आ रहे, ब्रावो करे ना सलमान भाई अगे फिर पुलिस वाले पाए दिते पिछा नहीं छड़दे, जंगल आ गया बिच सुके दरख्त होना बिल्कुल सुके कोई अल्लाह जित नजर मारो हर शायद दिसती थी, उन्होंने फिर लुकने की भी जगह कोनी सी, असी फिर सुखे दरख्त पत्ते कोई दरख्त कोई चीज नहीं सी, मैं लुकने वाली छुपने वाली जगह ही फिर लाइट मारी असि फिर लुक गए, असि लमे पै गए दरख्त जंगल च, जंगल छोटा जहा सी फिर साढ़े लाइटा ने उन्होंने दिसे ही कोई नीवी होके लंघे रहे, जिस टाइम उठ आई इत तार अड़ दे करे और नीवे होके लंघे रहे असी ना जा, फिर ट्रेन की पटरी आ गए असी, मैं असी पहले टुरे राह ना लभे, फिर असं आई टुरे थोड़े ना फिर राह लग गए, फिर राह लभे जितों सड़क पार करानी सी चौंक के बिचों और तू को कनाल है कहते सौ के ना जित बिल्कुल सही राह इन्नी कु जगह बनी है इधे भी तो पल्ली साइड से पल्ली साइड पहाड़ियां हैं पहाड़ियों के बढ़ना सी असी बिल्कुल सही है कोई सड़क पार करके पता ही नहीं लगा छोटी जी सड़क बड़ी वड्डी नहीं छोटी जी आम सिंगर रोड है असी पार करके पर जंगल च हो गया सर्बिया इलाका आ गया पर नहीं नहीं मकदोनिया में मकदोनिया होगी मकदोनिया इंटरवल होंगे हाँ पे उतो इंटर होंगे हाँ पे सलमान साहब मैं तो हूं दोस्त हाँ असी जनाब चढ़ के पहाड़ी के उत्ते नाश्ता उत्थे मारिया डिनर रात का खाना रात हो गई सी डिनर मारा टका के आख्या सौने पे सवेरे जी हुई तो वेखी जाए सही हो गया असी जनाब उत्थे दोवे बैठे हाँ जी वेहने पे आज थले सड़क के सामने दिसदी है भी आज है सानू उन्हें डंकर ने पहला दसिया कि जोड़ा ना पहाड़ी की पढ़ली शहर जी ना उत्थे पॉइंट है उतु गड्डिया तुम चाहना है उन्होंने सवेरे सवेर हो मैं तो जरा जनाब सफर करना शुरू कर दिया पॉइंट आ पॉइंट एडा दूर कौन सी दिन तो अच्छे टुकड़िया में ली बनी सी दोवे पहाड़ियों के ना विकार चश्मा जहाँ निका जहाँ उत्तर ना ली बनी तोड़ उस पॉइंट तक जाते खंभिया के हिसाब में जा रहा असी जनाब उत्थे हम टुट गए उ जाके जनाब बैठे दवे फोन मारिया जंटा असी दो बंद निखड़ गए रबता कराओ अच्छा साढ़े को बैटरियां भी लो तो बैलेंस भी एंड हो रहा क्योंकि डाटा रूमिंग में ताजा सिम तो चलती नहीं बिल्कुल जनाब असा रबता मारिया आख्या करने करने असा जनाब बैलेंस हटाना शुरू करता कभी उन्होंने फोन कर पंजाब बारह का कार्ड लहा कभी उन्होंने शुरू कर बारह का कार्ड लहा साडा मुख्तसर उन्हें ना सा रबता हो गया असं उन्होंने पॉइंट के कोल बैठे बिल्कुल साढ़े ना डंकर डंकर किधर ढेर पिछा टुट गए है असी सड़क टप आए पिछा टेर वापस डंकर तो अगर आ गए बहुत असं अगे आ गए हैं ठीक हो गया डंकर जनाब रबता है डंकर आख्या जी मैं सू शक कि टप आए हैं असं दसिया भी कि असं फलाने खंबे को बैठे हाँ तो पॉइंट के बिल्कुल गुआंढ बैठे हैं ठीक सवेरे असी सारा ज्यादा ज्यादा लैके आए रोड का जिस गड्डिया लगदियां ने सारा पार्किंग वालों ने बोर्ड दसिया कि इतने गड्डिया लगदियां ठीक हो गया और जनाब डंकर साहब वेखो चंगे चंगे ने असी बस्ते सट गए तकरीबन शाम होंगी सी हल्की हल्की असी उत्थे बस्ते धर गए वापसी जाए सू बस्ते लभने औखे हो रहे हैं हाँ उन्हें डंकर आख्या एन जाओ पहाड़ी ते सानू वापस बुलांदा पिया तुसी एन जाओ इदू एन जाओ के असी आए हैं बस्ते लभदे ने 15-20 मिनट लाए हाँ बस्ते लभे नेरा पे असी लाइटा ना बाल के बस्ते लभे ने ठीक हो गया उत्थे बस्ते लभ के फिर उन्हें सानू पिछा बुला लिया असी पिछा वापस आने पे जनाब मैं ते उन्हें हुण रात सी सानू की पता सी मैं उन्हूं आना गल्लू इत्थों शॉट मारने आंजे शॉट मारा जंगल फस गए झाड़ियां बड़ी बड़ी वड्डी झाड़ी कंडे लत्तां ते बाहां ते जिस्म सारे ते कंडे ही कंडे कंडियां वेडी झाड़ियां कंडे ने झाड़ियां बहुत ज्यादा होनी यार निकलन दा कुछ सिर तों आंदी देखी ते असीं खाइयां दे वेटर गए सां सानू समझ ना लगे ओ मेरा बिल ही कड्डे गालां नू डंकर नू किन्ने दो ही बंदे टोटल दो असीं दो बाकी ओ इकट्ठे हो गए पर ओ सारे इकट्ठे सन पर
ਲੋ ਜੀ ਅਸੀਂ ਉਹਨੂੰ ਫੋਨ ਕਰੀਓ ਆਖਿਆ ਫਲਾਣੇ ਥਾਂ ਤੇ ਆ ਜਾ ਅਸੀਂ ਉਹਨੂੰ ਆਖਿਆ ਅਸੀਂ ਫਲਾਣੀ ਥਾਂ ਤੇ ਆ ਸਾਨੂੰ ਤਾਂ ਪਤਾ ਨਹੀਂ ਲੱਗਦਾ ਕਿ ਨਿਕਲਦੇ ਕਿੱਥੇ ਸਮਝ ਨਹੀਂ ਚਲਦੀ ਬੜਾ ਔਖਾ ਕੰਮ ਹੈ ਦਿਨ ਹੁੰਦਾ ਨਾ ਦਿਨ ਦਾ ਹੋਰ ਸਾਹਿਬ ਇੱਕ ਰੋਸ਼ਨੀ ਪਤਾ ਲੱਗਦਾ ਵਾ ਰੋਸ਼ਨੀ ਪੈ ਰਹੀ ਹੁਣ ਰਾਤ ਉੱਥੇ ਅੰਧੇਰੀ ਰਾਤ ਉੱਥੇ ਬੰਦਾ ਦਿਹਾੜੇ ਵੀ ਭੁੱਲ ਜਾਂਦਾ ਤਾਂ ਰਾਤੀ ਤੇ ਬਿਲਕੁਲ ਨਜ਼ਰ ਕੋਈ ਚੀਜ਼ ਨਹੀਂ ਅੰਧੇਰੀ ਰਾਤ ਸੀ ਜਨਾਬ ਉੱਥੇ ਸਾਡਾ ਬੜਾ ਸ਼ੁਗਲ ਬਣ ਗਿਆ ਜਿਹੜਾ ਨਾ ਅੱਲਾ ਕੀਤਾ ਸੀ ਨਾ ਔਖ ਸੁੱਖ ਕਰਕੇ ਉਹਨਾਂ ਦੇ ਕੋਲ ਲੱਪੜ ਕੇ ਵਾਦਾਂ ਆ ਗਈਆਂ ਸਾਨੂੰ ਕਿ ਇੱਥੇ ਬੰਦੇ ਨੇ ਬੰਦੇ ਜਾਂਦੇ ਹਾਂ ਸਾਰ ਮੇਰਾ ਬੇਲੀ ਬੜਾ ਡੱਡਾ ਜਿਹਾ ਉਹ ਜਾਂਦੇ ਹਾਂ ਸਾਰ ਡੰਕਰ ਨੂੰ ਗਾਲਾਂ ਉਹ ਗਾਲਾਂ ਸਾਰੇ ਦੱਸ ਨਹੀਂ ਸਕਦੇ ਇੱਥੇ ਉਹ ਜਿਹੜਾ ਉਹਨੂੰ ਗਾਲਾਂ ਨੂੰ ਆਉਂਦਾ ਤੂੰ ਕੀ ਸਾਡਾ ਤਮਾਸ਼ਾ ਬਣਾਇਆ ਆਉਂਦਾ ਭਾਜੀ ਸਬਰ ਰੱਖੋ ਕੋਈ ਨੀ ਕੋਈ ਨਹੀਂ ਆਉਂਦਾ ਵੇ ਛਲੀ ਗਿਆ ਸਾਰਾ ਕੰਡੇ ਹੀ ਕੰਡੇ ਸਾਨੂੰ ਤਾਂ ਲੱਗ ਗਏ ਉਹ ਨਾ ਅਸੀਂ ਉੱਥੋਂ ਉਹਨੇ ਆਖਿਆ ਜਿਹਨੇ ਰੋਟੀ ਪਾਣੀ ਖਾਣਾ ਖਾ ਲਓ ਪੁਆਇੰਟ ਦੇ ਉੱਤੇ ਜਾ ਕੇ ਕੋਈ ਸ਼ਾਇਦ ਕਿਸੇ ਨਹੀਂ ਸਕਣੀ ਕਿਉਂਕਿ ਤੁਹਾਨੂੰ ਪਤਾ ਉੱਥੇ ਪੁਲਿਸ ਅੰਦਰ ਆ ਜਾਂਦੀ ਹੈ ਤੂੰ ਬਹਿੰਦੀ ਇੱਥੇ ਬੰਦੇ ਸ਼ਿੰਦ ਨਹੀਂ ਬੈਠੇ ਉਹਨਾਂ ਨੇ ਜਿਹੜੀ ਗੱਲ ਉਹਨਾਂ ਦੇ ਮੁਲਕ 'ਚ ਬੰਦੇ ਸ਼ਕੀਨ ਨੇ ਉਹਨਾਂ ਨੂੰ ਪਤਾ ਫਿਰ ਸਲਮਾਨ ਸਾਹਿਬ ਉੱਥੇ ਗਏ ਹਾਂ ਉਹਨੇ ਉਸੇ ਖੰਭੇ ਕੋਲ ਸਾਨੂੰ ਲੈ ਗਿਆ ਸਾਨੂੰ ਆਖਿਆ ਮਾਮਾ ਜੇ ਤੂੰ ਇੱਥੇ ਹੀ ਆਉਣਾ ਸੀ ਤੇ ਅਸੀਂ ਇੱਥੇ ਬੈਠੇ ਸਾਂ ਤੂੰ ਸਾਨੂੰ ਕਿਉਂ ਉਠਾ ਕੇ ਤੂੰ ਖੜਿਆ ਫਿਰ ਉਸੇ ਗੱਲ ਲੈਂਦਾ ਉਸੇ ਖੰਭੇ ਦੇ ਕੋਲ ਉਹਨੇ ਲਿਆਂਦਾ ਸਾਨੂੰ ਆਖਿਆ ਤੂੰ ਸਾਨੂੰ ਇੱਥੇ ਲਿਆਉਣਾ ਸੀ ਤੇ ਸਾਨੂੰ ਤੂੰ ਇੱਥੇ ਉਠਾ ਕਿਉਂ ਖੜਿਆ ਸਿੱਧਾ ਗਾਲ ਦਲੀਲ ਹੋ ਗਿਆ ਉੱਧਰ ਜਨਾਬ ਪੁਆਇੰਟ ਆ ਗਿਆ ਉੱਥੇ ਜਦ ਗੱਡੀਆਂ ਆ ਗਈਆਂ ਰੋਡ ਦੇ ਨੇੜੇ ਬਿਲਕੁਲ ਲੈ ਗਿਆ ਜਾਲੀ ਲੱਗੀ ਸਟਾਪ ਕੇ ਰੋਡ ਦੇ ਉੱਤੇ ਚੜ੍ਹਨੇ ਮੋਟਰਵੇ ਟਾਇਪ ਰੋਡ ਸੀ ਸਹੀ ਹੋ ਗਿਆ ਉਹ ਜਨਾਬ ਰੋਡ ਦੇ ਉੱਤੇ ਚੜ੍ਹਿਆ ਤੇ ਜਨਾਬ ਗੱਡੀਆਂ ਆ ਗਈਆਂ ਦੋ ਤੁਹਾਨੂੰ ਚੁੱਕਣ ਵਾਸਤੇ ਚੁੱਕਣ ਵਾਸਤੇ ਕਾਰਾਂ ਹੁਣ ਉਹ ਕਾਰਾਂ ਵਿੱਚ ਹਿਸਾਬ ਲਾ ਲਓ ਬਾਈ ਬੰਦੇ ਪੈਣੇ ਹਨ ਗਿਆਰਾਂ ਬੰਦੇ ਪੈਣੇ ਗਿਆਰਾਂ ਬੰਦੇ ਇੱਕ ਕਾਰ 'ਚ ਗਿਆਰਾਂ ਬੰਦੇ ਗਿਆਰਾਂ ਬੰਦੇ ਕਾਰਾਂ ਵੀ ਬੜੀਆਂ ਧੜਲਦੇ ਨੀ ਐਨ ਸ਼ਾਇਦ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਕੋਈ ਵੀ ਨਾ ਆਏ ਜਿਹੜੇ ਜਿਹੜੀ ਜੈਨੂਇਨ ਗੱਲ ਏ ਇਹ ਗੱਲ ਕੋਈ ਗੁੱਸੇ ਵਾਲੀ ਨਹੀਂ ਇੱਥੇ ਭਾਈਜਾਨ ਨੇ ਇਸ ਕੰਮ ਵਾਸਤੇ ਉਹ ਕਾਰਾਂ ਇਸਤੇਮਾਲ ਨੇ ਸ਼ਾਇਦ ਪਾਕਿਸਤਾਨੀ ਪ੍ਰਾਈਮ ਮਿਨਿਸਟਰ ਕੋਲ ਵੀ ਨਾ ਹੋਏ ਐਡੀ ਐਡੀ ਕਾਰ ਇੱਥੇ ਇਸਤੇਮਾਲ ਨਹੀਂ ਕਿਉਂਕਿ ਉਹਦੇ 'ਤੇ ਸ਼ੱਕ ਨਹੀਂ ਹੁੰਦਾ ਜ਼ਰਾ ਉਹ ਗੱਡੀਆਂ ਥੱਲੇ ਲਿਫਟ ਦੀਆਂ ਨਹੀਂ ਬੰਦੇ ਬੈਠੇ ਇਹਨਾਂ ਵਿੱਚ ਮਹਿਸੂਸ ਨਹੀਂ ਹੁੰਦੇ ਇਸ ਤੋਂ ਕਾਰਾਂ ਇਸਤੇਮਾਲ ਕਰਦੇ ਹੁੰਦੇ ਮਾਫੀਆ ਜੂਏ ਮਾਫੀਆ ਵਾਸਤੇ ਇਹ ਕਾਰਾਂ ਛੁੱਟੀ ਗੱਲ ਹੈ ਬਿਲਕੁਲ ਉਹ ਸਲਮਾਨ ਸਾਹਿਬ ਆ ਗਏ ਕਾਰ ਉਹਨਾਂ ਬੰਦੇ ਵਿੱਚ ਛੱਡਣੇ ਸ਼ੁਰੂ ਕੀਤੇ ਨੇ ਮੈਂ ਮਸਾਂ ਵਿੱਚ ਗੱਡੀ ਦੇ ਵੜਿਆ ਔਖੇ ਹੋ ਗਏ ਔਖੇ ਔਖੇ ਗੱਡੀਆਂ ਜਨਾਬ ਉਹ ਕਾਹਲੇ ਸਨ ਮੇਨ ਰੋਡ 'ਤੇ ਇੰਨਾ 'ਚ ਗੱਡੀ ਵੀ ਨਹੀਂ ਖਲੋ ਸਕਦੀ ਉਹ ਜਨਾਬ ਉਹਨਾਂ ਬੰਦੇ ਵਿੱਚ ਧਿੱਕੇ ਨੇ ਅਸੀਂ ਵੀ ਆ ਗਏ ਮੈਂ ਆਪਣੇ ਸੰਗੀ ਦੇ ਅਸੀਂ ਪਿਛਲੀ ਸੀਟ 'ਤੇ 6 ਬੰਦੇ ਹਾਂ ਕਾਰ ਥੋੜ੍ਹਾ ਜ਼ੋਰ ਦਾ ਬੋਲੋ ਆਵਾਜ਼ ਘੱਟ ਜਾਏਗੀ ਪਿਛਲੀ ਸੀਟ ਦੇ ਉੱਤੇ ਅਸੀਂ 6 ਬੰਦੇ ਹਾਂ ਅਤੇ ਬੜਾ ਸ਼ੁਗਲ ਬਣ ਰਿਹਾ ਇੱਥੇ ਜਨਾਬ ਉੱਥੇ ਇੱਕ ਮੁੰਡਾ ਸਾਡਾ ਰਹਿ ਗਿਆ ਪਿਛਲੀ ਸੀਟ ਉੱਤੇ ਜਨਾਬ 6 ਬੰਦੇ ਹਾਂ ਅਸੀਂ ਬੜੇ ਤੰਗ ਹੋ ਕੇ ਜਾ ਰਹੇ ਹਾਂ ਗੱਡੀ ਜਾ ਰਹੀ ਹੈ ਜਨਾਬ ਮੈਂ ਆਪਣੀ ਅੱਖਾਂ ਨਾਲ ਵੇਖ ਰਿਹਾ 240 280 240 ਦੇ ਉੱਤੇ ਜਾ ਰਹੀ ਹੈ ਗੱਡੀ ਦੀ ਸਪੀਡ ਸਪੀਡ ਗੱਡੀ ਸੜਕ ਤੋਂ ਕੋਈ ਛੋਟਾ ਜੀ ਐਂ ਪੁਲੀ ਆਉਂਦੀ ਹੈ ਨਾ ਪੁਲੀ ਟੈਪ ਉਹਦੇ 'ਚ ਗੱਡੀ ਅੰਜੋ ਟੁੱਟ ਕੇ ਥੱਲੇ ਪੈਂਦੀ ਹੈ ਮੈਂ ਆਪਣੀ ਅੱਖਾਂ ਨਾਲ ਵੇਖ ਰਿਹਾ ਜਿਸ ਟਾਈਮ ਬਾਰਿਸ਼ ਹੁੰਦੀ ਸੀ ਵੀ ਗੱਡੀ ਜਿਸ ਟਾਈਮ ਮੋੜ ਕਰਦਾ ਯਕੀਨ ਕਰੋ ਐਂ ਡਰਿਫਟ ਕਰਦੀ ਸੀ ਤੇ ਬਿਲਕੁਲ ਯੰਗ 17-18 ਸਾਲ ਉਮਰ ਸੀ ਮੁੰਡੇ ਦੀ ਸਲਿਪਿੰਗ ਕਰਦੀ ਹੁੰਦੀ ਹੈ ਗੱਡੀ ਦੀ ਲੇਕਿਨ ਗੱਡੀ ਦੀ ਗ੍ਰਿਪ ਠੀਕ ਸੀ ਗੱਡੀ ਐਂ ਨਾ ਉਹ ਕੰਟਰੋਲ ਵਿੱਚ ਹੈਵੀ ਗੱਡੀਆਂ ਹੁੰਦੀਆਂ ਨਾ ਜਨਾਬ ਮੁੰਡੇ ਦੀ ਉਮਰ ਬਿਲਕੁਲ 17-18 ਸਾਲ ਜਿਹੜਾ ਗੱਡੀ ਡਰਾਈਵ ਕਰ ਰਿਹਾ ਸੀ ਬੱਚਾ ਅਸੀਂ ਜਾ ਰਹੇ ਹਾਂ ਜਨਾਬ ਲੈ ਗਏ ਨੇ ਉਹ ਜਨਾਬ ਜਿੱਥੇ ਇਹਨਾਂ ਨੂੰ ਪੁਲਿਸ ਵੇਹਦੇ ਨੇ ਉੱਥੇ ਜਨਾਬ ਉਹ ਥੱਲੇ ਮੇਨ ਰੋਡ ਥੱਲੇ ਲਾ ਲੈਂਦੇ ਨੇ ਫਿਰ ਇਹਨਾਂ ਮੇਨ ਰੋਡ 'ਤੇ ਜਿਵੇਂ ਨਾ ਡਰਾਮੇਬਾਜ਼ੀ ਹੁੰਦੀ ਹੈ ਉਹ ਕਰਦੇ ਕਰਦੇ ਜਨਾਬ ਇੱਕ ਥਾਂ 'ਤੇ ਰੋਡ ਉਹਨਾਂ ਬੰਦ ਕੀਤੇ ਆ ਕਿ ਇੱਥੋਂ ਤੁਸੀਂ ਰੋਡ 'ਤੇ ਨਹੀਂ ਚੜ੍ਹਦੇ ਉੱਤੋਂ ਪਿੰਡ ਵਿੱਚ ਹੋ ਕੇ ਉਹਨਾਂ ਨੂੰ ਪਿੰਡ 'ਚ ਪਤਾ ਲੱਗਿਆ ਨਾਕਾ ਲੱਗਿਆ ਬਿਲਕੁਲ ਉਹਨਾਂ ਜਨਾਬ ਉਹ ਜਿੱਥੇ ਰੋਡ ਬੰਦ ਇੱਥੋਂ ਇੰਨੀ ਕੱਚੀ ਪਾਈਏ ਗੱਡੀ ਕੱਚੇ ਪਾਸਿਓਂ ਉਹਨਾਂ ਉਸ ਰੋਡ ਬੰਦ ਥਾਂ ਚਾੜ ਰੱਖੀ ਫਿਰ ਉਹਨਾਂ ਜਨਾਬ ਦੂਜੇ ਪਾਸੇ ਚਾੜ ਰੱਖੀ ਗੱਡੀ ਜੇ ਫਿਰ ਅੱਗੇ ਨਾ ਦਿਸਦਾ ਪਿਆ ਮੋਟਰਵੇ ਵਾਲਿਆਂ 'ਚ ਨਾਕਾ ਲਾਇਆ ਮੋਟਰਵੇ ਪੁਲਿਸ ਮੈਂ ਇਹਨੇ ਮੈਂ ਉੱਥੇ ਮੇਨ ਰੋਡਾਂ ਦੇ ਪੁਲਿਸ ਅਕਸਰ ਖਲੋਤੀ ਹੁੰਦੀ ਚੈਕਿੰਗ ਵਾਲੀ ਸਹੀ ਹੋ ਗਿਆ ਉਹਨਾਂ ਆਪ ਤੋਂ ਵੇਖਿਆ ਉਹਨਾਂ ਨੂੰ ਦਿਸ ਗਈ ਉਹ ਪੁਲਿਸ ਨਾਲ ਯੂ ਟਰਨ ਲਿਆ ਨਾ ਹੋਰ ਪਾਸੇ ਗੱਡੀ ਪਾ ਰੱਖੀ 45-50 ਮਿੰਟ ਗੱਡੀ ਚੱਲੀ ਹੈ ਸਿੱਧੇ ਮਕਦੋਨੀਆ ਮਕਦੋਨੀਆ ਸਰਬੀਆ ਵਾਲੇ ਬਾਰਡਰ ਦੇ ਉੱਤੇ ਮਕਦੋਨੀਆ ਸਰਬੀਆ ਦੇ ਬਾਰਡਰ ਦੇ ਉੱਪਰ ਉੱਤੇ ਠੀਕ ਹੋ ਗਿਆ 45-50 ਮਿੰਟ ਇੱਥੋਂ ਯੂਨਾਨ ਹੈ ਬਾਰਡਰ ਚੁੱਕ ਕੇ ਉਸ ਬਾਰਡਰ 'ਤੇ 45-50 ਮਿੰਟ ਦੇ ਵਿੱਚ ਗੱਡੀ ਲਾ ਛੜਿਆ ਉਹ ਉੱਥੇ ਜਨਾਬ ਗਏ ਹਾਂ ਅਸੀਂ ਉੱਥੇ ਉਹਨਾਂ ਲਾਇਆ ਇੱਕ ਨਾ ਵੀਰਾਨ ਜਿਹਾ ਇਲਾਕਾ ਉੱਥੇ ਨਾ ਸੜਕ 'ਤੇ ਲਾ ਛੜਿਆ ਉਦੋਂ ਰੋਡ ਦੇ ਥੱਲੇ ਕ੍ਰਾਸ ਕਰਕੇ ਅਸੀਂ ਟੁੱਟ ਪਏ ਹਾਂ ਟੁਰਦੇ ਰਹੇ ਹਾਂ ਮੈਂ ਆਖਿਆ ਉਹ ਪਿੰਡ ਉਹ ਪਿੰਡ ਬਸ ਚੱਲਦੇ ਹਾਂ ਭੁੱਖ ਇੰਨੀ ਕੁ ਲੱਗੀ ਪਿਆਸ ਇੰਨੀ ਕੁ ਲੱਤਾਂ ਵਿੱਚ ਅੰਗ ਅਸੀਂ ਕੋਈ ਨਹੀਂ ਕਿੰਨਾ ਚਿਰ ਤੁਰੇ ਹੋ ਉੱਥੇ ਕਮ ਅਜ਼ ਕਮ ਡੇਢ ਘੰਟਾ ਟੁਰ ਕੇ ਮਕਾਨ 'ਚ ਗਏ ਹੋ ਮਕਾਨ 'ਚ ਮਕਾਨ ਬਾਰਡਰ ਦੇ ਉੱਤੇ ਸੀ ਨਾ ਪਹਾੜ ਦੇ ਉੱਤੇ ਮਕਦੋਨੀਆ ਦਾ ਸਰਬੀਆ ਦੇ ਦਰਮਿਆਨ ਦੇ ਵਿੱਚ ਪੜਦੇ ਉੱਥੋਂ ਪਹਿਲਾਂ ਬਾਰਡਰ ਅੱਧਾ ਘੰਟਾ ਪਹਿਲਾਂ ਜਾਣਾ ਪੈਂਦਾ ਸੀ ਚਲੋ ਵੀਡੀਓ ਕਾਫੀ ਲੰਬੀ ਹੈ ਦੱਸੋ ਹੁਣ ਥੋੜ੍ਹਾ ਮੁਸਰ ਕਰ ਜਾਓ ਉੱਥੇ ਜਨਾਬ ਉੱਥੇ ਸੇਫ 'ਚ ਗਏ ਹਾਂ ਸੇਫ 'ਚ ਉਹਨਾਂ ਤਲਾਸ਼ੀ ਤਲੁਸ਼ੀ ਲਈ ਆ ਨਾ ਆਪਣਾ ਜੋ ਹੁੰਦਾ ਉਹਨਾਂ ਕੋਲ ਤਰੀਕਾਕਾਰ ਉਹ ਕੀਤਾ ਨਾ ਬਦਤਮੀਜ਼ ਬੰਦੇ ਨੇ ਸੇਫ 'ਚ ਕੁੱਟਦੇ ਵੀ ਨੇ ਬਲਾ ਵਜਾ ਉੱਥੇ ਪੇਮੈਂਟਾਂ ਲਵਾਉਣੀ ਚਾਹੀਦੀ ਜਦੋਂ ਤੁਸੀਂ ਨਿਕਲੇ ਤੁਸੀਂ ਬਾਈ ਇੱਕ ਮਸ਼ਹੂਰਾ ਪੇਮੈਂਟ ਤੁਸੀਂ ਆਪਣੀ ਪਿੱਛੇ ਓਕੇ ਕਰਕੇ ਰੱਖੋ ਸੇਫ 'ਚ ਪੜੇ ਜਾਓ ਤੁਹਾਡੇ ਘਰ ਫੋਨ ਇਸ ਵੇਲੇ ਤੁਹਾਡੀ ਪੇਮੈਂਟ ਓਕੇ ਹੋਣੀ ਚਾਹੀਦੀ ਹੈ
ਨਹੀਂ ਤਾਂ ਬੜੇ ਬਦਤਮੀਜ਼ ਨੇ, ਉਹਨਾਂ ਨੂੰ ਕੋਈ ਸ਼ਰਮ ਜਾ ਨਹੀਂ ਹੁੰਦੀ, ਉਹ ਉਹਨਾਂ ਦਾ ਕੋਈ ਨਹੀਂ ਹੁੰਦਾ, ਉਹਨਾਂ ਨੂੰ ਕੋਈ ਲੱਥੀ ਚੜੀ ਨਹੀਂ ਹੁੰਦੀ, ਉਹਨਾਂ ਦਾ ਕੋਈ ਪਿੱਛੇ ਕੋਈ ਸਾਈ ਵਰਤ ਨਹੀਂ ਹੁੰਦਾ ਕਿ ਬਾਈ ਅਸੀਂ ਇਹਨਾਂ ਨੂੰ ਮਾਰਨਾ ਕੁੱਟਣਾ ਜੋ ਵੀ, ਉਹਨਾਂ ਨੂੰ ਤੁਸੀਂ ਬੇਸ਼ੱਕ ਪੇਮੈਂਟਾਂ ਨਾ ਕਰਾਓ, ਉਹਨਾਂ ਤੁਹਾਨੂੰ ਫੰਡਣਾ ਉੱਥੇ ਟਿਕਾ ਕੇ, ਉੱਥੇ ਪੇਮੈਂਟਾਂ ਕਰਾਓ, ਆਪਣੀਆਂ ਜਾਨ ਛਡਾਓ। ਉੱਥੇ ਫਿਰ ਸਾਨੂੰ ਉਹਨੇ 2 ਦਿਨਾਂ ਬਾਅਦ ਉੱਥੋਂ ਕੱਢਿਆ, 2 ਦਿਨਾਂ ਬਾਅਦ ਸਿਹਤ ਬੜੀ ਗੰਦੀ, ਕੋਈ ਰਹਿਣ ਵਾਲਾ ਮਾਹੌਲ ਨਹੀਂ, ਕੋਈ ਵਾਸ਼ਰੂਮ ਕੋਈ ਚੱਕਰ ਨਹੀਂ, ਕੋਈ ਪਾਣੀ ਪੀਣ ਵਾਲਾ ਸਿਸਟਮ ਨਹੀਂ। ਖਾਣ ਪੀਣ ਕਿਹਾ ਸਿਹਤ ਖਾਣ ਪੀਣ ਭਾਈ, ਉੱਥੇ ਆਪਣੇ 2 ਯੂਰੋ ਦੇਣੇ ਨੇ ਬਰਗਰ ਹੋਣਾ ਖਾਣਾ, ਸਹੀ ਹੈ। ਉਹ ਅੱਗੋਂ ਉਹ ਸਾਨੂੰ ਲੈ ਗਿਆ ਜਨਾਬ ਉੱਥੇ ਜਿਹੜਾ ਸਰਬੀਆ ਵਾਲੇ ਬਾਰਡਰ 'ਤੇ, ਨਾਲ ਹੀ ਪਤਾ ਪਿੰਡ ਦੇ ਵਿੱਚੋਂ ਇੱਕ ਲੰਘ ਜਾਈਦਾ, ਅਤੇ ਉੱਥੋਂ ਅਸੀਂ ਪਿੰਡ ਦੇ ਵਿੱਚੋਂ ਦੀ ਰਾਤੀ ਲੰਘੇ ਹਾਂ, ਕੋਈ ਬੰਦੇ ਆਇਆ ਸਾਂ ਅਸੀਂ ਕਮ ਅਜ਼ ਕਮ 28-29 ਉੱਥੋਂ ਲੰਘ ਕੇ ਅਸੀਂ ਸਰਬੀਆ ਵਾਲੇ ਬਾਰਡਰ ਦੇ ਉੱਤੇ ਗਏ ਹਾਂ। ਬਾਰਡਰ ਤੁਹਾਨੂੰ ਪਤਾ ਸਰਬੀਆ ਵਾਲਾ ਕਿਹੜਾ, ਆਏ ਹੋ ਉਹ ਪਾਰ ਹੀ ਕਰਨੇ ਦੀ ਪਹਾੜੀ ਹੁੰਦੀ, ਪਹਾੜੀ ਦੇ ਪਰਲੇ ਪਾਸੇ ਸਰਬੀਆ ਵਾਲੇ ਪਾਸੇ ਉਹ ਇੱਕ ਪਿੰਡ ਦੇ ਵਿੱਚ ਲੰਘਦੇ ਨੇ, ਉੱਥੋਂ ਗੱਡੀ ਚੁੱਕਣਾ ਆਉਂਦਾ, ਅਸੀਂ ਉਸ ਪਿੰਡ ਦੇ ਵਿੱਚ ਲੱਥੇ ਹਾਂ। ਸਰਬੀਆ ਇੰਟਰ ਹੋਏ ਹੋ? ਸਰਬੀਆ ਇੰਟਰ ਹੋ ਗਿਆ, ਠੀਕ ਹੋ ਗਿਆ, ਫਿਰ ਪਹਾੜੀ ਪਾਰ ਕਰਕੇ ਪਿੰਡ ਦੇ ਵਿੱਚ ਲੱਥੇ, ਅਸੀਂ ਇੰਟਰ ਹੋ ਗਏ ਹਾਂ। ਇੰਟਰ ਹੋ ਕੇ ਰੱਬ ਤੁਹਾਡਾ ਭਲਾ ਕਰੇ, ਜਿਹੜਾ ਨਾ ਪਿੰਡ ਦੇ ਵਿੱਚ ਅਸੀਂ ਤੁਰਦੇ ਹਾਂ, ਪਿੰਡ ਇੱਕ ਆਈਏ ਦੁਆਰ, ਦੁਆਰ ਫਲਾਂਘ ਕੇ ਪਹਿਲਾਂ ਇੱਕ ਲੰਘਣਾ ਸੀ, ਵਾਮ ਉਸ ਦੁਆਰ ਦੇ ਤਾਂ ਟੈਲਾਂ ਜੁੜੀਆਂ, ਵਾਮ ਪਈ ਉਹਨੂੰ ਟੁੱਟ ਕੇ, ਸਲਮਾਨ ਸਾਹਿਬ ਉਹ ਟੈਲਾਂ ਥੱਲੇ ਡਿੱਗੀਆਂ ਨੇ ਸਾਰੀ ਕੰਧ ਦੀਆਂ, ਉਹ ਇੰਝ ਹੀ ਲੱਗਿਆ ਕਿ ਮੈਂ ਧਮਾਕਾ ਹੋ ਗਿਆ, ਧੜ ਧੜ ਧੜ, ਵਾਮ ਸਰਬੀਆ ਦੀ ਬਾਹਰ ਨਿਕਲ ਕੇ ਮੈਨੂੰ ਸ਼ੁਰੂ ਕਰ ਦਿੱਤੀ, ਇੱਥੇ ਕੀ ਹੋ ਗਿਆ। ਅਸੀਂ ਜਾ ਰਹੇ ਹਾਂ, ਇੱਕ ਵਾਮ ਦਾ ਨਾ ਨਿੱਕਾ ਜਿਹਾ ਛੋਟਾ ਦਰਵਾਜ਼ਾ, ਵਾਮ ਨੇ ਠੁੱਡਾ ਮਾਰਿਆ ਉੱਤੋਂ ਦੀ, ਦਰਵਾਜ਼ਾ ਗਿਆ, ਦਰਵਾਜ਼ਾ ਗਿਆ, ਵਾਮ ਨਸਰੀ ਪਿੰਡ ਦੇ ਵਿੱਚੋਂ ਦੀ, ਜਨਾਬ ਅੱਗੇ ਅੱਗੇ ਦਮਕਣ ਨੇ ਸਰਬੀਆਂ ਨੇ ਜਿੰਨਾ ਸਾਨੂੰ ਚੁੱਕਣਾ ਸੀ, ਉਹਨਾਂ ਹੁਣ ਸਾਨੂੰ ਸੇਫ ਕਰਨਾ ਸੀ ਜਿੱਥੋਂ ਗੱਡੀਆਂ 'ਚ ਪਾਉਣਾ ਸੀ। ਉਹ ਲੈ ਗਏ ਸਰਬੀਆ ਪਿੰਡ ਦੇ ਨਾ ਬਾਰ ਬਾਰ, ਇੱਕ ਮਾਰਕੀਟ ਦੇ ਬਿਲਕੁਲ ਸਾਹਮਣੇ ਪੁਰਾਣੇ ਜਿਹੇ ਮਕਾਨ, ਨਵੇਂ ਬੰਦੇ ਹਨ, ਉਹਨਾਂ ਦੇ ਵਿੱਚ ਉਹਨਾਂ ਸਾਨੂੰ ਛੱਡ ਦਿੱਤਾ। ਮੈਂ ਕਿਹਾ ਇੱਥੇ ਬੈਠ ਸਿੱਟ ਹੋ ਜਾਓ ਅਤੇ ਪੈਸੇ ਮਨੀ ਲਿਆਓ, ਤੁਹਾਨੂੰ ਖਾਣ ਪੀਣ ਲਿਆ ਕੇ ਦੇਈਏ, ਹਰ ਜਗ੍ਹਾ ਜਿੱਥੇ ਜਾਣਾ ਪੈਸੇ ਦੇਣੇ, ਜਿੱਥੇ ਜਾਣਾ ਉਹਨਾਂ ਪੈਸੇ ਦਿੱਤੇ ਨੇ, ਉਹਨਾਂ ਜਨਾਬ ਖਾਣ ਪੀਣ ਸਾਨੂੰ ਲਿਆ ਕੇ ਦਿੱਤਾ। ਰਾਤ ਸਾਨੂੰ ਉਹਨਾਂ ਕੋਈ ਨਹੀਂ ਗੱਡੀਆਂ ਚੁੱਕੀਆਂ, ਉਹਨਾਂ ਆਖਿਆ ਰਾਤ ਨੂੰ ਖਤਰਾ, ਨਾਕਾ ਲੱਗੇ ਆ ਉੱਥੇ, ਇੱਕ ਤਾਂ ਰਾਤ ਗੁਜ਼ਾਰੀ, ਫਿਰ ਰਾਤ ਉੱਥੇ ਏਡੀ ਠੰਡ, ਅਤੇ ਸਲਮਾਨ ਸਾਹਿਬ ਕੋਈ ਲੰਮੇ ਪੈਣੇ ਵਾਲਾ ਸੀਨ ਨਾ, ਥੱਲਿਓ ਠੰਡ ਲੱਗੇ, ਕੋਲ ਰਾਤ ਬਹਿ ਗੁਜ਼ਾਰ ਚੜੀ, ਬਹਿ ਲੰਘਾ ਚੜੀ ਉੱਥੇ ਰਾਤ, ਸਵੇਰ ਹੋਈ, ਸਵੇਰੇ ਸਾਰੀ ਬਾਂਹ ਨਾਲ ਚੁੱਕਣੀ ਸ਼ੁਰੂ ਕਰ ਦਿੱਤੀ, ਅਸੀਂ ਹੁਣ ਉੱਥੇ ਬੈਠੇ ਸੀ, ਸੋੜੇ ਨਾ ਪਏ, ਸਾਰੀ ਬਾਂਹ ਤੁਰ ਕੇ ਅਸੀਂ ਹੁਣ 5 ਦੇ 5 ਬੇਲੀ ਰਹਿ ਗਏ। ਅੱਛਾ, ਅਸਾਂ ਕਿਹਾ ਜਾਣ ਦੇ ਸੋੜੇ ਨਾ ਪਾਓ ਯਾਰ, ਜੇ ਮੁਕਦਰਾਂ 'ਚ ਤੁਰ ਜਾਂਦੇ, ਉਹਨਾਂ ਚਾਰ ਪੰਜ ਬੰਦੇ ਪਾ ਗੱਡੀਆਂ ਖੜ੍ਹਦੇ, 2 ਗੱਡੀਆਂ ਉੱਥੋਂ ਇਜ਼ੀ ਖੜ੍ਹਦੇ, ਉੱਥੋਂ ਬੰਦਾ ਇਜ਼ੀ ਹੋਏ। ਹਾਂ, ਉੱਥੇ ਸਲਮਾਨ ਸਾਹਿਬ ਉਹ ਗਈ, ਕੋਈ ਗੱਡੀ ਅੱਧਾ ਘੰਟਾ ਚੱਲੀ ਹੈ, 45 ਮਿੰਟ ਉਹਨਾਂ ਜਾ ਕੇ, ਉਹ ਇੱਕ ਨਾ ਲੈਨ ਦੇ ਨੇੜੇ ਜਾ ਕੇ, ਲਾਸ਼ ਲੈਨ ਦੀ ਪੱਟੀ ਦੇ ਨੇੜੇ, ਉਹਨਾਂ ਨੇ ਉਸ ਉੱਤੇ ਕੈਂਪ ਪਏ, ਉਹ ਕੈਂਪ ਫੈਮਲੀ ਦਾ ਹੁੰਦਾ, ਕੈਂਪ ਬੰਦਿਆਂ ਉੱਥੇ ਸਾਨੂੰ ਨਹੀਂ ਇਜਾਜ਼ਤ, ਉਹ ਫੈਮਲੀ ਵਾਸਤੇ ਕੈਂਪ ਪਏ। ਅੱਛਾ, ਉੱਥੋਂ ਜਨਾਬ ਜਾਣਾ ਹੁੰਦਾ ਬੱਸ ਅੱਡੇ 'ਤੇ, ਉੱਥੇ ਬੱਸ ਅੱਡੇ ਤੋਂ ਜਨਾਬ ਟਿਕਟ ਕਰਾਉਣੀ ਹੁੰਦੀ ਹੈ ਬਿਲਗਰਾੜ ਦੀ, ਤੁਹਾਨੂੰ ਰਾਜ ਕੈਂਪ ਦੇ ਇੱਥੇ ਸਟੇਅ ਕਰਨ ਦੀ ਲੋੜ ਹੀ ਕੋਈ ਨਹੀਂ ਹੁੰਦੀ, ਤੁਸੀਂ ਸਿੱਧਾ ਬਿਲਗਰਾੜ ਜਾਣਾ ਚਾਹੀਦਾ ਜੇ ਤੁਸੀਂ ਆਓ ਤੇ, ਪਹਿਲੀ ਗੱਲ ਆਓ ਹੀ ਨਾ, ਆਓ ਹੀ ਨਾ, ਦੂਜੀ ਗੱਲ ਜੇ ਤੁਸੀਂ ਨਹੀਂ ਰਹਿ ਸਕਦੇ ਤੇ ਫਿਰ ਰਾਜ ਸਟੇਅ ਨਾ ਕਰੋ, ਤੁਸੀਂ ਸਿੱਧਾ ਬਿਲਗਰਾੜ, ਪਹਿਲੀ ਗੱਲ ਤਾਂ ਇਹ ਹੈ ਉੱਥੇ ਉੱਥੇ ਚੰਗੇ ਹੋ ਘਰ ਆਪਣੇ, ਬਿਲਕੁਲ ਬਿਲਗਰਾੜ ਜਾਓ, ਬਿਲਗਰਾੜ ਜਾ ਕੇ ਉੱਥੋਂ ਜਨਾਬ ਟਿਕਟਾਂ ਕਰਾਣੀ, ਬੱਸ ਵਾਲੀ ਟਿਕਟਾਂ ਨਹੀਂ ਦਿੰਦੇ, ਉੱਥੇ ਮਾਫੀਆ ਬੜੀ ਹੁੰਦੀ, ਟੈਕਸੀਆਂ ਖੜ੍ਹਦੇ 50-50 ਯੂਰੋ ਲੈਂਦੇ ਨੇ ਇੱਕ ਇੱਕ ਬੰਦੇ ਦੇ, ਬਿਲਗਰਾੜ ਤੋੜ ਗੱਡੀ ਚੱਲਾ ਆਉਂਦੇ ਨੇ, ਨਹਿਰ ਦੇ ਉੱਤੇ ਨਾ ਪਿੰਡ ਹੁੰਦਾ, ਉਹ ਨਹਿਰ ਦੇ ਉੱਤੇ ਪਿੰਡ, ਉੱਥੇ ਸਾਨੂੰ ਲੈ ਗਿਆ ਜਿਸ ਨੂੰ ਬੁਸੀਆਂ ਵਾੜਨਾ ਹੁੰਦਾ, ਅਸੀਂ ਉੱਥੇ ਟੁਰ ਗਏ, ਉੱਥੇ ਪੁਰਾਣੇ ਜਿਹੇ ਸਟੇਸ਼ਨ ਦੇ ਵਿੱਚ ਉਹਨਾਂ ਸਾਨੂੰ ਬਾਹਰ ਛੱਡਿਆ, 2 ਦਿਨ ਅਸਾਂ ਉੱਥੇ ਕੱਢੇ ਨੇ, ਮੌਸਮ ਨਹੀਂ ਸੀ ਠੀਕ, ਨਾਲੇ ਸਰਬੀਆ ਇਹ ਆਪਣੇ ਮੰਦਰ ਸਰਬੀਆ ਪਹੁੰਚ ਗਏ ਤੁਸੀਂ, ਹਾਂਜੀ, ਅੱਗੋਂ ਤੁਹਾਡਾ ਬੋਸੀਆਂ ਦਾ ਸਫ਼ਰ ਸ਼ੁਰੂ ਹੋਣਾ ਸੀ ਜੀ, ਮਤਲਬ ਇੱਥੇ ਤੁਹਾਡਾ ਐਂਡ ਹੋ ਗਿਆ, ਇੱਥੇ ਸਾਡਾ ਐਂਡ ਹੋ ਗਿਆ, ਅਸੀਂ ਉੱਥੇ ਨਹਿਰ ਦੇ ਉੱਤੇ ਬੈਠੇ ਹਾਂ, ਟ੍ਰੇਨ ਦੀ ਪਟੜੀ ਉੱਤੇ ਬੈਠੇ ਹਾਂ, ਤਿਆਰੀ ਬੋਸਨੀਆ ਦੀ ਬੋਸਨੀਆ ਦੀ, ਤੋ ਅੱਜ ਕੀ ਵੀਡੀਓ ਯਹੀਂ ਪੇ ਖਤਮ ਕਰਤੇ ਹੈਂ, ਵੈਸੇ ਵੀ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ, ਮੈਨੂੰ ਪਤਾ ਜ਼ਿਆਦਾ ਲੰਬੀ ਵੀਡੀਓ ਦੇਖਦੇ ਵੀ ਲੋਕ ਕਮ ਹੀ ਹੈ, ਨਹੀਂ ਯਾਰ ਆਪ ਲੋਕ ਦੇਖਾ ਕਰੇ, ਆਪ ਲੋਕੋਂ ਕੀ ਇਨਫਾਰਮੇਸ਼ਨ ਕੇ ਲਈ ਹੈ, ਮੁਝੇ ਪਤਾ ਆਪ ਲੋਕੋਂ ਨੇ ਆਨਾ ਲਾਜ਼ਮੀ ਹੈ, ਲੇਕਿਨ ਹਮ ਫਿਰ ਵੀ ਆਪ ਲੋਕੋਂ ਕੋ ਜੋ ਹਕੀਕਤ ਹੈ ਬਹੁਤ ਬਤਾਤੇ ਹੈ, ਚਲੇ ਆਪ ਇਸਸੇ ਅਗਾਹ ਹੋ ਜਾਏ ਕਿ ਰਸਤੇ ਮੇਂ ਕਿਆ ਕਿਆ ਹੋਤਾ ਹੈ, ਤੋ ਇਸਕੋ ਲਾਇਕ ਸਬਸਕ੍ਰਾਈਬ ਜ਼ਰੂਰ ਕੀਆ ਕਰੇ, ਚੈਨਲ ਕੋ ਆਪਕੇ ਲੋਕੋਂ ਕੇ ਲੀਏ ਵੀਡੀਓ ਬਣਾਤੇ ਹੈ, ਇਸਕੋ ਪਸੰਦ ਕੀਆ ਕਰੇ ਯਾਰ, ਇਸਮੇਂ ਮਹਾਰਾਜ ਦੇਖੇ ਕਿ ਹਮਨੇ ਤੋ ਇਨਫਾਰਮੇਸ਼ਨ ਦੇਣੀ ਹੈ ਆਪ ਲੋਕੋਂ ਕੇ ਫਾਇਦੇ ਕੇ ਲੀਏ, ਤੋ ਇਨਸ਼ਾਅੱਲਾ ਨੈਕਸਟ ਵੀਡੀਓ ਮੇਂ ਮਿਲਤੇ ਹੈਂ, ਤਬ ਤੱਕ ਆਪਣਾ ਖਿਆਲ ਰੱਖੇ, ਤੋ ਅੱਲਾ ਹਾਫਿਜ਼, ਬਾਬਾ ਜੀ ਇਟਲੀ, ਬਾਬਾ ਜੀ ਇਟਲੀ।